ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਕੇ ਸੰਗੀ ਅਗੋਚਰ ਮਿਲੈ, ਸਾਧ ਕੇ ਸੰਗੀ ਸਦਾ ਪ੍ਰਫੁੱਲੈ। ਹੁਣ ਇੱਥੇ ਜਿਹੜਾ ਸ਼ਬਦ ਅਗੋਚਰ ਆਇਆ ਹੈ, ਇਸ ਦਾ ਬੜਾ ਡੂੰਘਾ ਮੀਨਿੰਗ ਹੈ। ਅਗੋਚਰ ਦਾ ਮਤਲਬ ਹੈ, ਗੁਰਬਾਣੀ ਵਿੱਚ ਸ਼ਬਦ ਆਇਆ ਹੈ, ਅੰਧਿਆਰੇ ਦੀਪਕ ਚਾਹੀਏ, ਇੱਕ ਵਸਤ ਅਗੋਚਰ ਲਈਏ। ਵਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਹੁਣ ਇਸੇ ਤਰ੍ਹਾਂ ਇੱਕ ਹੋਰ ਗੁਰਵਾਕ ਹੈ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਈਓ, ਜਿਸ ਕਾ ਸਭ ਸੁਧਾਰੋ। ਹੁਣ ਅਗੋਚਰ ਵਸਤ ਕਿਹਾ ਗਿਆ ਹੈ। ਹੁਣ ਵਸਤ ਅਗੋਚਰ ਦਾ ਮਤਲਬ ਹੈਗਾ ਨਾਮ, ਕਿਉਂਕਿ ਜਿਹੜਾ ਨਾਮ ਹੈ ਉਸ ਨੂੰ ਰਾਮ ਪਦਾਰਥ ਵੀ ਕਿਹਾ ਗਿਆ ਹੈ। ਅਗੋਚਰ ਦਾ ਮਤਲਬ ਹੈਗਾ ਨਾਮ, ਸੱਚ ਦਾ ਗਿਆਨ ਮਿਲਦਾ ਹੈਗਾ। ਜੇ ਆਪਾਂ ਆਪਣੇ ਮਨ ਨੂੰ ਸਾਧ ਲਈਏ ਤਾਂ ਸੱਚ ਦਾ ਗਿਆਨ ਮਿਲਦਾ ਹੈ, ਕਿ ਜੇ ਆਪਾਂ ਇਹਨੂੰ ਸਾਧ ਲਈਏ, ਮਨ ਨੂੰ ਸਾਧਨ ਲਈਏ, ਤਾਂ ਇਹ ਸਦਾ ਪ੍ਰਫੁੱਲ ਭਾਵ ਇਸ ਨੂੰ ਅੱਗੇ ਤੋਂ ਅੱਗੇ ਗਿਆਨ ਸੱਚ ਦਾ ਮਿਲਦਾ ਰਹਿੰਦਾ ਹੈ। ਕਿਉਂਕਿ ਸੱਚ ਦਾ ਨਾਮ ਜਿਹੜਾ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਇਹ ਅੱਗੇ ਤੋਂ ਅੱਗੇ ਮਿਲਦਾ ਰਹਿੰਦਾ ਹੈ, ਅਤੇ ਉਸ ਦੇ ਨਾਲ ਇਸਦਾ ਜਿਹੜਾ ਗਿਆਨ ਹੋਰ ਵੱਧਦਾ ਜਾਂਦਾ ਹੈਗਾ। ਹੁਣ ਕੁਐਸਚਨ ਇਹ ਹੈ ਕਿ ਪਹਿਲਾਂ ਜਿਹੜਾ ਮਨ ਹੈਗਾ, ਪਹਿਲਾ ਮਨ ਜਿਹੜਾ ਹੈਗਾ, ਆਪਣੀ ਬੁੱਧੀ ਜਿਹੜੀ ਹੈਗੀ ਆ, ਆਪਣੀ ਅਕਲ ਹੈਗੀ ਆ, ਇਹ ਮਨ ਦੇ ਪਿੱਛੇ ਚੱਲਦੀ ਹੈਗੀ ਆ। ਮਨ ਦੇ ਪਿੱਛੇ ਚੱਲਣ ਕਰਕੇ ਇਹਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ। ਸਾਧਨਾ ਮਨ ਨੂੰ ਤਾਂ ਹੈ ਕਿਉਂਕਿ ਇਹ ਅਗਿਆਨੀ ਹੈ। ਕਿਉਂਕਿ ਜਿਵੇਂ ਕਿ ਭਗਤ ਕਬੀਰ ਜੀ ਦਾ ਸ਼ਬਦ ਹੈ, ਕਹੋ ਕਬੀਰ ਪ੍ਰਗਟ ਪਈ ਖੇਡ, ਲੈ ਕੋ ਚੁੰਗੇ ਨਿਤ ਭੇੜ। ਇੱਥੇ ਭਗਤ ਕਬੀਰ ਜੀ ਕਹਿ ਰਹੇ ਹਨ ਕਿ ਸਾਨੂੰ ਸਮਝ ਪੈ ਗਈ ਹੈ ਕਿ ਜਿਹੜੀ ਇਹ ਬੁੱਧੀ ਹੈਗੀ ਆ, ਆਪਣੇ ਜਦੋਂ ਮਨ ਦੇ ਪਿੱਛੇ ਲੱਗਦੀ ਹੈਗੀ ਆ, ਤਾਂ ਇਹ ਜਿਹੜੀ ਹੈ ਪਾਪ ਪੁੰਨ ਦੀ ਗੱਲ ਕਰਦੀ ਹੈਗੀ ਆ, ਦੁੱਖ ਸੁੱਖ ਦੀ ਗੱਲ ਕਰਦੀ ਹੈ, ਲਾਭ ਹਾਨੀ ਦੀ ਗੱਲ ਕਰਦੀ ਹੈ। ਸਾਨੂੰ ਹੁਣ ਇਸ ਦੀ ਸਮਝ ਪੈ ਗਈ ਹੈ। ਸਮਝ ਕਿਸ ਤਰ੍ਹਾਂ ਪਈ ਹੈ? ਕਹਿੰਦੇ ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਕਹਿੰਦੇ ਰਾਮ ਨਾਲ ਜਦੋਂ ਰਮ ਗਏ, ਭਾਵ ਜਦੋਂ ਆਪਣਾ ਮਨ 'ਚ ਇੱਕ ਕਰ ਲਿਆ, ਤਾਂ ਫਿਰ ਜਿਹੜਾ ਦੋਨਾਂ ਦਾ ਜਿਹੜੀ ਪਾਵਰ ਵੱਧ ਗਈ, ਸ਼ਕਤੀ ਵੱਧ ਗਈ। ਅਤੇ ਇਸ ਤਰ੍ਹਾਂ ਸਾਡੇ ਗਿਆਨ ਨੇ ਸਾਨੂੰ ਸੋਝੀ ਪਾਈ ਹੈ। ਇਸ ਤੋਂ ਪਤਾ ਲੱਗਿਆ ਹੈ ਕਿ ਜਿਹੜੀ ਹੈ ਜਦੋਂ ਬੁੱਧੀ ਮਨ ਪਿੱਛੇ ਲੱਗਦੀ ਹੈ, ਤਾਂ ਇਹ ਸੰਸਾਰੀ ਹੋ ਜਾਂਦੀ ਹੈ। ਇਸ ਨੂੰ ਨਿਰੰਕਾਰੀ ਗਿਆਨ ਦੀ ਸਮਝ ਨਹੀਂ ਆਉਂਦੀ ਹੈ। ਇਸੇ ਤਰ੍ਹਾਂ ਇੱਕ ਹੋਰ ਸ਼ਬਦ ਹੈ, ਮਨ ਕਾ ਕਹਿਆ ਮਨਸਾ ਕਰੇ, ਇਹ ਮਨ ਪਾਪ ਪੁੰਨ ਅਚਰੈ। ਭਾਵ ਜਦੋਂ ਬੁੱਧੀ ਜਿਹੜੀ ਹੈ ਮਨ ਦੀ ਸਲਾਹ ਲੈ ਕੇ ਚੱਲਦੀ ਹੈ, ਤਾਂ ਇਹ ਪਾਪ ਪੁੰਨ ਦੀ ਗੱਲ ਕਰਦੀ ਹੈਗੀ ਹੈ। ਕਿਉਂਕਿ ਮਨ ਪਿੱਛੇ ਲੱਗਣ ਕਰਕੇ ਮਨ ਨੂੰ ਕਿਉਂਕਿ ਲੱਗਦਾ ਕਿ ਮੈਂ ਕੁਛ ਕਰ ਸਕਦਾ ਹਾਂ, ਇਸ ਭੁਲੇਖੇ ਦੇ ਕਰਕੇ ਇਹ ਜਿਹੜਾ ਪਾਪ ਪੁੰਨ, ਲਾਭ ਹਾਨੀ, ਦੁੱਖ ਸੁੱਖ ਅਤੇ ਜਿਹੜੇ ਸਾਰੇ ਰੋਗ ਹੈਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਦੇ ਕਰਕੇ ਇਹਨਾਂ ਵਿੱਚ ਫਸਿਆ ਹੋਇਆ ਹੈ। ਹੁਣ ਜਦੋਂ ਇਸ ਮਨ ਨੂੰ ਆਪਾਂ ਗੁਰਬਾਣੀ ਦੇ ਉਪਦੇਸ਼ ਨਾਲ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨ ਧੋਵੋ ਸ਼ਬਦ ਲਾਗੋ, ਹਰਿ ਸੋ ਰਹੋ ਚਿਤਿ ਲਾਏ। ਜੇ ਮਨ ਨੂੰ ਧੋਣਾ ਹੈ ਤਾਂ ਹੁਕਮ ਵਿੱਚ ਚੱਲਣਾ ਪਵੇਗਾ, ਅਤੇ ਆਪਣੇ ਮੂਲ ਵਿੱਚ ਧਿਆਨ ਰੱਖਾਂਗੇ ਜਾਂ ਹੁਕਮ ਵਿੱਚ ਧਿਆਨ ਰੱਖਾਂਗੇ ਤਾਂ ਇਹ ਧੋਤਾ ਜਾ ਸਕਦਾ ਹੈ। ਫਿਰ ਧੋਣ ਤੋਂ ਬਾਅਦ ਕੀ ਹੁੰਦਾ ਹੈ, ਭਾਵ ਸਾਧਨ ਤੋਂ ਬਾਅਦ ਕੀ ਹੁੰਦਾ ਹੈ, ਇਹ ਸਾਧ ਬਣ ਜਾਂਦਾ। ਪਹਿਲਾਂ ਸਾਧ ਹੈਗਾ ਨਾ, ਕਿਉਂਕਿ ਗੁਰਬਾਣੀ ਦਾ ਇੱਕ ਹੋਰ ਵੀ ਵਾਕ ਹੈ, ਮਨ ਝੂਠਾ ਜਮ ਜੋਇਆ, ਔਗਣ ਚੱਲੇ ਨਾਲੀ, ਮਨ ਮੈਂ ਮਨ ਉਲਟੋ ਮਰੇ, ਜੇ ਗੁਣ ਹੋਵੇ ਨਾਲੀ। ਹੁਣ ਪਹਿਲਾਂ ਔਗਣਾ ਕਰਕੇ ਇਹ ਝੂਠਾ ਹੈਗਾ, ਤਾਂ ਇਸ ਕਰਕੇ ਜੇ ਇਹਨੂੰ ਆਪਾਂ ਗੁਰਬਾਣੀ ਦਾ ਉਪਦੇਸ਼ ਮੰਨ ਕੇ, ਸੁਣ ਕੇ, ਉਹਦੇ 'ਤੇ ਚੱਲ ਕੇ ਕਮਾਈਏ, ਤਾਂ ਇਹ ਸਾਧਿਆ ਜਾਂਦਾ ਹੈ। ਤਾਂ ਫਿਰ ਇਹ ਸਾਧ ਬਣ ਜਾਂਦਾ ਹੈਗਾ। ਜਦੋਂ ਸਾਧ ਬਣ ਜਾ, ਫਿਰ ਇਹਨੂੰ ਅਗੋਚਰ ਭਾਵ ਨਾਮ ਮਿਲਦਾ ਹੈ। ਅਤੇ ਇਸ ਤਰ੍ਹਾਂ ਇਹ ਗਾਹਾਂ 'ਤੇ ਗਾਹਾਂ ਗਿਆਨ ਮਿਲਣ ਕਰਕੇ ਹਮੇਸ਼ਾ ਖਿੜਾਓ ਵਿੱਚ ਰਹਿੰਦਾ ਹੈ, ਖੁਸ਼ੀ ਦੀ ਅਵਸਥਾ ਵਿੱਚ ਰਹਿੰਦਾ ਹੈ, ਆਨੰਦ ਵਿੱਚ ਰਹਿੰਦਾ ਹੈ। ਸਾਧ ਕੇ ਸੰਗੀ ਆਵੈ ਬਸ ਪੰਚਾ, ਸਾਧ ਸੰਗੀ ਅੰਮ੍ਰਿਤ ਰਸ ਪੁੰਚਾ। ਕਿ ਜਦੋਂ ਆਪਾਂ ਮਨ ਨੂੰ ਸਾਧ ਲਈਦਾ ਹੈ, ਜਿਹੜੇ ਪੰਜ ਹੈ ਵਿਕਾਰ ਹੈਗੇ, ਵਿਕਾਰ ਤਾਂ ਹੋਰ ਵੀ ਬਹੁਤ ਹਨ, ਪਰ ਮੇਨ ਜਿਹੜੇ ਮੰਨੇ ਗਏ ਪੰਜ ਹੈਗੇ ਆ, ਉਹ ਇਹਦੇ ਕੰਟਰੋਲ ਵਿੱਚ ਆ ਜਾਂਦੇ ਹਨ। ਤਾਂ ਫਿਰ ਇਹ ਉਹਨਾਂ ਨੂੰ ਜਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਆਪਣੇ ਅੰਦਰ ਨਹੀਂ ਆਉਣ ਦਿੰਦਾ। ਕਿਉਂਕਿ ਜਿਹੜੇ ਵਿਕਾਰ ਹੈਗੇ, ਉਹਨੂੰ ਅੰਦਰ ਰੱਖਣ ਦੀ ਤਾਂ ਲੋੜ ਨਹੀਂ ਹੈਗੀ, ਪਰ ਅਗਿਆਨਤਾ ਵਿੱਚ ਇਹਦੇ ਪਿੱਛੇ ਲੱਗਿਆ ਰਹਿੰਦਾ ਹੈ। ਪਰ ਜਦੋਂ ਇਸ ਨੂੰ ਸਮਝ ਆ ਜਾਂਦੀ ਹੈ, ਅਤੇ ਉਹ ਇਹਦੇ ਕੰਟਰੋਲ ਵਿੱਚ ਆ ਜਾਂਦੇ ਹਨ। ਜਿਵੇਂ ਕਾਮ ਦਾ ਮਤਲਬ ਹੈ ਇੱਛਾਵਾਂ, ਜਿਹੜੀਆਂ ਕਾਮਨਾਵਾਂ ਹੈਗੀਆਂ। ਕ੍ਰੋਧ, ਜਦੋਂ ਕੋਈ ਚੀਜ਼ ਨਹੀਂ ਮਿਲਦੀ ਤਾਂ ਉਹਦੇ ਪਿੱਛੇ ਕ੍ਰੋਧ ਕਰਦਾ ਹੈ। ਲੋਭ ਵੀ ਸੰਸਾਰੀ ਚੀਜ਼ਾਂ ਦਾ ਹੀ ਕਰਦਾ ਹੈਗਾ।
ਮੋਹ ਆਪਣਿਆਂ ਨਾਲ ਹੈਗਾ, ਦੂਸਰਿਆਂ ਨਾਲ ਵੈਰ ਹੈਗਾ। ਹੰਕਾਰ ਤਾਂ ਫਿਰ ਹੋਣਾ ਹੀ ਹੋਣਾ, ਜਿਵੇਂ ਜਿਵੇਂ ਅਗਿਆਨਤਾ ਕਿਸੇ ਕੋਲ ਕੋਈ ਚੀਜ਼ ਆ ਜਾਂਦੀ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। जब कुछ पावे तब गर्व करता है, माया गई तो रोबन लगत है। ਇੱਥੇ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ ਕਿ ਜਿਹੜਾ ਮਿੱਟੀ ਦਾ ਪੁਤਲਾ ਹੈਗਾ, ਇਹ ਕਿਸ ਤਰ੍ਹਾਂ ਨੱਚਦਾ ਹੈਗਾ। ਜਦੋਂ ਕੁਛ ਪਾਉਂਦਾ ਤੇ ਉਹਦਾ ਗਰਵ ਕਰਦਾ ਹੈ, ਜਦੋਂ ਇਹਦੇ ਕੋਲ ਜਿਹੜੀ ਮਾਇਆ ਦੀਆਂ ਵਸਤਾਂ ਕੋਈ ਚਲੀ ਜਾਂਦੀ ਹੈ ਤਾਂ ਫਿਰ ਰੋਣੇ ਲੱਗਦਾ ਹੈਗਾ। ਇਹਦਾ ਸੁਭਾਅ ਹੈਗਾ। ਹੁਣ ਇਹ ਤਾਂ ਸੁਭਾਅ ਇਸ ਕਰਕੇ ਅਗਿਆਨਤਾ ਕਰਕੇ ਹੈ ਕਿ ਬੁੱਧੀ ਇਹਦੇ ਪਿੱਛੇ ਲੱਗੀ ਹੋਈ ਹੈ। ਤਾਂ ਹੀ ਪਹਿਲਾਂ ਵਚਨ ਆਇਆ ਸੀ ਕਿ ਲੇਲੇ ਕੋ ਚੂੰਘੇ ਨਿਤ ਪੇੜ। ਜਿੰਨਾ ਚਿਰ ਜਿਹੜੀ ਬੁੱਧੀ ਆ ਮਨ ਪਿੱਛੇ ਲੱਗਦੀ ਹੈ, ਕਿਉਂਕਿ ਇਹ ਉਲਟਾ ਹੈ, ਜਦ ਕਿ ਲੇਲਾ ਭੇਡ ਨੂੰ ਚੁੰਘਦਾ ਹੈ। ਹੁਣ ਪਰ ਇੱਥੇ ਜਿਹੜਾ ਹੈਗਾ ਭੇਡ ਲੇਲੇ ਨੂੰ ਚੁੰਘਦੀ ਹੈ, ਇਹ ਬੁੱਝਣ ਵਾਲੀ ਗੱਲ ਸੀਗੀ ਜਾਂ ਬੁੱਝਣ ਵਾਲੀ ਗੱਲ ਹੈ। ਹੁਣ ਜਿੰਨਾ ਚਿਰ ਆਪਣੀ ਜਿਹੜੀ ਅਕਲ ਹੈਗੀ ਆ ਮਨ ਪਿੱਛੇ ਲੱਗੇਗੀ ਤਾਂ ਉਹ ਪਾਪਨ ਜਾਂ ਹੋਰ ਜਿੰਨੇ ਵੀ ਮਾਇਆ ਦੀਆਂ ਚੀਜ਼ਾਂ ਉਹਦੀ ਗੱਲ ਕਰੇਗੀ। ਜਦੋਂ ਇਹਨੂੰ ਗਿਆਨ ਹੋ ਜਾਂਦਾ ਹੈਗਾ ਅਤੇ ਫਿਰ ਇਹ ਮਨ ਇਹਨੂੰ ਕੰਟਰੋਲ ਕਰ ਲੈਂਦੀ ਹੈ ਅਤੇ ਜਿਹੜੇ ਇਹਦੇ 5 ਵਿਕਾਰ ਹੈਗਾ, ਮਨ ਜਿਹੜਾ ਉਹਦੇ 5 ਵਿਕਾਰਾਂ ਦੇ ਅਧੀਨ ਹੁੰਦੇ, ਉਹ ਤੋਂ ਛੁਟਕਾਰਾ ਪਰ ਮਨ ਕੀ ਹੈ, ਧਿਆਨ ਇਹ ਹੈ। ਧਿਆਨ ਜਦੋਂ ਉਹਨਾਂ ਵਿੱਚੋਂ ਨਿਕਲ ਜਾਂਦਾ ਹੈ ਫਿਰ ਪੂਰੀ ਸ਼ਕਤੀ ਦੇ ਨਾਲ ਗੁਰਬਾਣੀ ਦਾ ਗਿਆਨ ਲੈਂਦਾ ਹੈ। ਤਾਂ ਹੀ ਕਿਹਾ ਗਿਆ ਕਿ ਸਾਧ ਸੰਗੀ ਅੰਮ੍ਰਿਤ ਰਸ ਪੁੰਚਾ, ਭਾਵ ਕਿ ਜਦੋਂ ਜਿਹੜਾ ਸੰਗੀ ਨੂੰ ਸਾਧ ਲਿਆ ਜਾਂਦਾ, ਜਦੋਂ ਸੰਗੀ ਸਾਧ ਬਣ ਜਾਂਦਾ ਜਾਂ ਜਦੋਂ ਸੰਗੀ ਸੱਚ ਦਾ ਅਨੁਸਾਰੀ ਹੋ ਜਾਂਦਾ ਹੈ ਤਾਂ ਇਹ ਅੰਮ੍ਰਿਤ ਰਸ ਇਹਨੂੰ ਸੱਚ ਦੇ ਗਿਆਨ ਦਾ ਹੈ, ਜਿਹੜੀ ਗਾਹਾਂ ਤੋਂ ਗਾਹਾਂ ਸਮਝ ਆਉਂਦੀ ਹੈ ਅਤੇ ਉਹਨੂੰ ਇਹ ਪੁੰਚਦਾ ਹੈ। ਜਿਵੇਂ ਕਿ ਜੇ ਕੋ ਖਾਵੇ ਜੇ ਕੋ ਪੁੰਚੈ ਤਿਸਕਾ ਹੋਏ ਧਾਰੂ, ਭਾਵ ਜੇ ਕੋਈ ਸੱਚ ਦੇ ਗਿਆਨ ਨੂੰ ਲੈ ਲਵੇ, ਲੈ ਕੇ ਉਹਦੇ 'ਤੇ ਚੱਲੇ ਅਤੇ ਕਮਾਵੇ ਕਿ ਆਚਰਣ ਵੀ ਉਹਦੇ ਅਨੁਸਾਰ ਕਰੇ ਤਾਂ ਇਹ ਅੰਮ੍ਰਿਤ ਰਸ ਭਾਵ ਨਾਮ ਲੈਂਦਾ ਹੈ, ਹੁਕਮ ਵਿੱਚ ਚੱਲਦਾ ਹੈ। ਸਾਧ ਸੰਗੀ ਹੋਏ ਸਭ ਕੀ ਰੇਨ, ਸਾਧ ਕੇ ਸੰਗੀ ਮਨੋਹਰ ਬੈਨ। ਜਦੋਂ ਇਹ ਮਨ ਨੂੰ ਸਾਧ ਜਾਂਦਾ ਹੈਗਾ ਤਾਂ ਇਹ ਜਿਹੜਾ ਹੈਗਾ ਸਾਰਿਆਂ ਦੀ ਰੇਨ ਹੋ ਜਾਂਦਾ, ਭਾਵ ਆਪਣੇ ਆਪ ਨੂੰ ਸਭ ਤੋਂ ਛੋਟਾ ਸਮਝਣ ਲੱਗ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੰਤੋ ਇਹੋ ਬਤਾਵੋਕਾਰੀ, ਜਿਤ ਹਉਮੈ ਗਰਭ ਨਿਵਾਰੀ। ਰਹਾਉ ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇ ਨਾਰੀ। ਕਿ ਸੰਤੋ ਇਹ ਬਤਾਓ ਕਿਸ ਤਰੀਕੇ ਦੇ ਨਾਲ ਜਿਹੜੀ ਹਉਮੈ ਦੀ ਨਿਵਾਰਨ ਹੋ ਸਕਦਾ, ਹਉਮੈ ਦਾ ਨਿਵਾਰਨ ਹੋ ਸਕਦਾ ਹੈ। ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਉਪਦੇਸ਼ ਕਰਦੇ ਹਨ ਕਿ ਜੇ ਆਪਾਂ ਸਾਰਿਆਂ ਦੇ ਵਿੱਚ ਪਾਰ ਬ੍ਰਹਮ ਨੂੰ ਸਮਝੀਏ, ਭਾਵ ਹੁਕਮ ਨੂੰ ਸਮਝੀਏ, ਪਰਮੇਸ਼ਰ ਦੀ ਜੋਤ ਨੂੰ ਸਮਝੀਏ ਅਤੇ ਆਪਾਂ ਸਾਰਿਆਂ ਦੀ ਰੇਣ ਹੋ ਸਕਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਕਿ ਸਾਰਿਆਂ ਵਿੱਚ ਸੱਚ ਦੀ ਜੋਤ ਹੈ, ਉਹਦੇ ਚਾਨਣ ਦੇ ਨਾਲ ਹੀ ਸਾਰਿਆਂ ਵਿੱਚ ਚਾਨਣ ਹੈਗਾ। ਵੱਖਰੀ ਗੱਲ ਹੈ ਕਿ ਆਪਾਂ ਅਗਿਆਨਤਾ ਵਿੱਚ ਆਪਣੇ ਆਪ ਨੂੰ ਕੁਛ ਮੰਨਦੇ ਹਾਂ, ਪਰ ਜੇ ਆਪਾਂ ਸਰਬਭੂਤ ਵਿੱਚ ਆਪਾਂ ਪਰਮੇਸ਼ਰ ਦੀ ਜੋਤ ਜਾਂ ਸੱਚ ਦੀ ਜੋਤ ਨੂੰ ਸਮਝੀਏ ਤਾਂ ਇਹ ਸਭਨਾਂ ਦੀ ਆਪਾਂ ਰੇਣ ਹੋ ਸਕਦੇ ਹਾਂ, ਭਾਵ ਹੁਕਮ ਵਿੱਚ ਚੱਲ ਸਕਦੇ ਹਾਂ। ਅਤੇ ਜਦੋਂ ਆਪਾਂ ਨਿਮਰਤਾ ਵਾਲੀ ਅਵਸਥਾ ਵਿੱਚ, ਭਾਵ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਦੇਖਾਂਗੇ ਤਾਂ ਆਪਾਂ ਕਿਸੇ ਨੂੰ ਵੀ ਗਲਤ ਸ਼ਬਦ ਨਹੀਂ ਬੋਲ ਸਕਦੇ। ਇਸ ਤਰ੍ਹਾਂ ਆਪਣੇ ਜਿਹੜੇ ਬੋਲ ਹੋਣਗੇ ਉਹ ਮਿੱਠੇ ਬੋਲ ਹੋਣਗੇ, ਮਨੋਹਰ ਬੈਣ ਹੋਣਗੇ, ਭਾਵ ਪ੍ਰੇਮ ਵਾਲੇ ਬੈਣ ਹੋਣਗੇ, ਸਾਰਿਆਂ ਨਾਲ ਭਰਾਤਰੀ ਭਾਵ ਆਊਗਾ। ਸਾਧ ਕੇ ਸੰਗੀ ਨਾ ਕਤਹੂ ਧਾਵੈ, ਸਾਧ ਸੰਗੀ ਅਸਥਿਤ ਮਨ ਭਾਵੈ। ਜੇ ਆਪਾਂ ਮਨ ਨੂੰ ਸਾਧ ਲਈਏ ਤਾਂ ਫਿਰ ਇਹ ਮਾਇਆ ਵਾਲੀਆਂ ਚੀਜ਼ਾਂ ਪਿੱਛੇ ਧਾਵੇਗਾ ਨਹੀਂ, ਉੱਧਰ ਧਿਆਨ ਬਹੁਤਾ ਨਹੀਂ ਦੇਵੇਗਾ। ਕਿਉਂਕਿ ਜਦੋਂ ਇਹਨੂੰ ਸਮਝ ਆ ਜਾਂਦੀ ਹੈ ਕਿ ਜਿਵੇਂ ਕਿ ਗੁਰਬਾਣੀ ਦਾ ਸ਼ਬਦ ਹੈ, ਰੇ ਮਨ ਤੇਰਾ ਕੋ ਨਹੀਂ ਖਿੰਚ ਲੈ ਜਿਨ ਭਾਰ, ਬਿਰਖ ਬਸੇਰਾ ਪੰਖੀ ਕੋ ਤੈਸੋ ਇਹ ਸੰਸਾਰ। ਕਿ ਇਹ ਮਨ ਤੇਰਾ ਇੱਥੇ ਕੋਈ ਨਹੀਂ ਹੈਗਾ, ਜਿਹਦੇ ਵਿੱਚ ਹੰਕਾਰ ਹੈਗਾ ਉਹ ਪਰਮੇਸ਼ਰ ਗਰਭ ਨਿਵਾਰੀ ਆ, ਉਹਨਾਂ ਨੂੰ ਫਿਰ ਮੁੜ ਕੇ ਜਨਮ ਮਰਨ ਦੇ ਚੱਕਰ 'ਚ ਪੈ ਜਾਂਦਾ ਹੈ, ਖਿੱਚ ਲੈਂਦਾ ਹੈ ਆਪਣੇ ਵੱਲ। ਆਕਰਸ਼ਣ ਜਬ ਅਧ ਕਰ ਕਰਾ ਕਰਤਾਰਾ, ਪਰਜਾ ਤਤ ਤਬ ਦੇਹ ਅਪਾਰਾ, ਜਬ ਕਰਕ ਕਰਤ ਹੋ ਕਬਹੂ, ਤੁਮੈ ਮਿਲ ਦੇ ਤਰ ਸਭੂ। ਜਦੋਂ ਕਿਤੇ ਉਹਦਾ ਜੀ ਕਰਦਾ ਹੈ ਤਾਂ ਖਿੱਚ ਲੈਂਦਾ ਹੈਗਾ ਆਪਣੀ ਜੋਤ।
ਕਿਉਂਕਿ ਗੁਰਬਾਣੀ ਦਾ ਇੱਕ ਹੋਰ ਵਾਕਿਆ ਹੈ, ਜਬ ਤੂੰ ਆਪਣੀ ਜੋਤ ਖਿੰਚੇ ਤੂੰ ਸੁਆਮੀ ਕਰੋ ਦਿਖਾ ਕੋਈ ਵਿਖਿਆਨਾ। ਜਿੰਨਾ ਚਿਰ ਪਰਮੇਸ਼ਰ ਦੀ ਜੋਤ ਹੈ ਜਾਂ ਆਪਣੇ ਮੂਲ ਦੀ ਜੋਤ ਹੈਗੀ ਆ, ਮੂਲ ਨੂੰ ਇਹ ਹੁਕਮ ਦੇ ਵਿੱਚ ਇਹ ਸਰੀਰ ਮਿਲਿਆ ਹੈਗਾ ਆਪਣੇ ਨੂੰ, ਤੇ ਜਦੋਂ ਕਿਤੇ ਖਿੱਚ ਲੈਂਦਾ ਹੈ ਫਿਰ ਦੱਸੋ ਕੋਈ ਬੋਲ ਸਕਦਾ, ਕੋਈ ਗੱਲ ਕਰ ਸਕਦਾ ਹੈ? ਸਰੀਰ ਵੀ ਆਪਣੇ ਕੰਟਰੋਲ 'ਚ ਨਹੀਂ ਹੈਗਾ। ਇਸ ਕਰਕੇ ਇਹ ਹੁਕਮ ਦੇ ਵਿੱਚ ਇਹ ਸਾਰਾ ਕੁਝ ਮਿਲਿਆ ਹੈ। ਇਸ ਕਰਕੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹਦੇ ਵਿੱਚ ਹੀ ਭਲਾ ਹੈਗਾ। ਅਤੇ ਪਰ ਜਦੋਂ ਮਨ ਸੱਲ ਜਾਂਦਾ ਹੈ ਤਾਂ ਫਿਰ ਇਹ ਇਹਨਾਂ ਚੀਜ਼ਾਂ ਤੋਂ ਬਚ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਇਹ ਮਨ ਫਿਰ ਠਹਿਰਾਓ ਵਿੱਚ ਰਹਿੰਦਾ ਹੈ। ਅਸਥਿਤ ਮਨ ਭਾਵ ਸਥਿਤ ਹੋ ਜਾਂਦਾ ਹੈਗਾ। ਹੁਣ ਇੱਥੇ ਸਥਿਤ ਨਹੀਂ ਕਿਹਾ ਗਿਆ, ਸਥਿਤ ਇਸ ਕਰਕੇ ਕਿਹਾ ਗਿਆ ਹੈ ਕਿ ਜਿੰਨਾ ਚਿਰ ਸਰੀਰ ਹੈਗਾ, ਸਰੀਰ ਨਾਲ ਆਪਣਾ ਇਹ ਮਨ ਜੁੜਿਆ ਹੋਇਆ ਹੈਗਾ, ਅਤੇ ਕਿਉਂਕਿ ਧਰਤੀ ਵੀ ਘੁੰਮਦੀ ਹੈ ਅਤੇ ਇਸ ਤਰ੍ਹਾਂ ਇਸ ਕਰਕੇ ਜਿੰਨਾ ਚਿਰ ਸਰੀਰ ਵਿੱਚ ਹੈ ਅਤੇ ਸਥਿਤ ਹੋ ਸਕਦਾ, ਸਥਿਤ ਨਹੀਂ ਹੋ ਸਕਦਾ। ਅਤੇ ਆਕਾਸ਼ ਵਿੱਚ ਇਹ ਸਾਰੀਆਂ ਚੀਜ਼ਾਂ ਘੁੰਮਦੀਆਂ ਹਨ। ਇਸ ਲਈ ਸਾਚੇ ਦੀ ਦੇਹੀ ਹੋਣ ਕਰਕੇ ਆਕਾਸ਼ ਨੂੰ ਸਥਿਰ ਕਿਹਾ ਗਿਆ ਹੈ। ਸਾਧ ਕੇ ਸੰਗੀ ਮਾਇਆ ਤੇ ਪਿੰਨ, ਸਾਧ ਸੰਗੀ ਨਾਨਕ ਪ੍ਰਭ ਸੋ ਪ੍ਰਸੰਨ। ਕਿਉਂਕਿ ਜਦੋਂ ਮਨ ਸੱਧ ਜਾਂਦਾ ਹੈ ਤਾਂ ਇਹ ਹੁਕਮ ਵਿੱਚ ਚੱਲਦਾ ਅਤੇ ਮਾਇਆ ਤੋਂ ਭਿੰਨ ਹੋ ਜਾਂਦਾ ਹੈ, ਭਾਵ ਮਾਇਆ ਦੀਆਂ ਇੱਛਾਵਾਂ ਤਿਆਗ ਹੋ ਜਾਂਦਾ ਹੈ। ਅਤੇ ਮਾਇਆ ਤੋਂ ਜਦੋਂ ਤਿਆਗ ਦਿੰਦਾ ਹੈ ਤਾਂ ਫਿਰ ਇਸ ਦਾ ਜਿਹੜਾ ਧਿਆਨ ਆ ਸਿਰਫ ਸੱਚ ਵਿੱਚ ਰਹਿੰਦਾ ਹੈ। ਕਿ ਜੇ ਆਪਣਾ ਧਿਆਨ ਸੱਚ ਵਿੱਚ ਰਹੇ, ਕਿਉਂਕਿ ਜਿਹੜਾ ਧਿਆਨ ਪਹਿਲਾਂ ਬਾਹਰ ਮੁਖੀ ਸੀਗਾ ਉਹ ਗੁਰਮੁਖੀ ਬਣ ਗਿਆ, ਗਿਆਨਮੁਖੀ ਬਣ ਗਿਆ, ਆਪਣੇ ਮੂਲ ਵਿੱਚ ਧਿਆਨ ਰੱਖਣ ਕਰਕੇ। ਇਸ ਕਰਕੇ ਪ੍ਰਭ ਸੋ ਪ੍ਰਸੰਨ ਆਇਆ, ਕਿਉਂਕਿ ਪਹਿਲਾਂ ਪੰਕਤੀ ਵਿੱਚ ਆਇਆ ਸੀ, ਸਾਧ ਕੀ ਮਹਿਮਾ ਬਰਨੇ ਕੌਣ ਪ੍ਰਾਨੀ, ਸਾਧ ਕੀ ਸ਼ੋਭਾ ਪ੍ਰਭ ਮਾਹੇ ਸਮਾਨੀ। ਹੁਣ ਜਦੋਂ ਜਿਹੜਾ ਮਨ ਅਸਾਧ ਸੀ ਸੱਧ ਗਿਆ, ਆਪਣੇ ਮੂਲ ਵਿੱਚ ਸਮਾ ਗਿਆ, ਅਤੇ ਜਿਸ ਦਾ ਧਿਆਨ ਉਸ ਦੇ ਕੰਟਰੋਲ ਵਿੱਚ ਆ ਜਾਵੇ, ਤਾਂ ਇਸ ਤੋਂ ਵੱਧ ਖੁਸ਼ੀ ਦੀ ਗੱਲ ਕਿਹੜੀ ਹੋ ਸਕਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਕਿਉਂਕਿ ਜਦੋਂ ਮਨ ਨੂੰ ਜਿੱਤ ਲਈਦਾ ਹੈਗਾ, ਫਤਿਹ ਹੋ ਜਾਂਦੀ ਹੈਗੀ ਆ, ਅਤੇ ਆਉਣ ਜਾਣ ਦਾ ਜਿਹੜਾ ਚੱਕਰ ਉਹ ਮਿਟ ਜਾਂਦਾ ਹੈਗਾ। ਅਤੇ ਉਸ ਟਾਈਮ ਫਿਰ ਜਿਹੜੀ ਇਹਦੀ ਅਵਸਥਾ ਹੈਗੀ ਹੈ ਪ੍ਰਭ ਵਾਲੀ ਹੋ ਜਾਂਦੀ ਹੈ। ਪ੍ਰਭ ਸੋ ਪ੍ਰਸੰਨ ਦਾ ਮਤਲਬ ਹੈ ਜਦੋਂ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਹੁਣ ਜਦੋਂ ਆਪਣਾ ਮੂਲ ਪਛਾਣੇ ਤਾਂ ਸੋ ਜਾਣੇ ਜਨਮ ਮਰਨ ਕੀ ਸੋਝੀ ਹੋਏ। ਜਦੋਂ ਮੂਲ ਪਛਾਣ ਲੈਂਦਾ ਤੈਨੂੰ ਜਨਮ ਮਰਨ ਦੀ ਸੋਝੀ ਹੋ ਜਾਂਦੀ ਹੈ, ਉਹਦਾ ਗਿਆਨ ਹੋ ਜਾਂਦਾ ਹੈਗਾ। ਫਿਰ ਜਿਵੇਂ ਕਿ ਗੁਰਬਾਣੀ ਦਾ ਗੁਰਵਾਕ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣ ਮਾਨਸ ਦੇਹਾ, ਅਤੇ ਉਹਦੇ ਵਰਗਾ ਹੀ ਹੋ ਜਾਂਦਾ ਹੈਗਾ। ਅਤੇ ਇਸ ਕਰਕੇ ਇੱਥੇ ਫਿਰ ਪ੍ਰਭ ਸੋ ਪ੍ਰਸੰਨ ਆਇਆ ਹੈਗਾ, ਭਾਵ ਜਿਹੜਾ ਮਨ ਆ ਜਾਂਦਾ ਉਹ ਫਿਰ ਪ੍ਰਭ ਹੀ ਹੋ ਜਾਂਦਾ ਹੈਗਾ। ਹੁਣ ਇਸ ਅਵਸਥਾ ਵਿੱਚ ਜਦੋਂ ਮਤਲਬ ਤੁਹਾਡਾ ਮਨ ਤੁਹਾਡੇ ਕੰਟਰੋਲ ਵਿੱਚ ਹੈਗਾ, ਤੁਸੀਂ ਗੁਰ ਕਾ ਸ਼ਬਦ ਵਿਚਾਰ ਵਿੱਚ ਲੱਗੇ ਰਹਿੰਦੇ ਹੋ, ਤਾਂ ਸਮਝ ਲੈਣਾ ਚਾਹੀਦਾ ਕਿ ਤੁਹਾਡੇ 'ਤੇ ਪ੍ਰਭ ਸੋ ਪ੍ਰਸੰਨ ਹੈ। ਨਹੀਂ ਤਾਂ ਇਸ ਤਰ੍ਹਾਂ ਹੋਣਾ ਜਿਹੜਾ ਸੌਖਾ ਨਹੀਂ ਹੈ। ਅਤੇ ਇਸ ਕਰਕੇ ਗੁਰਬਾਣੀ ਵਿੱਚ ਜਿਹੜੇ ਕੰਡੀਸ਼ਨਸ ਆ, ਸਿੰਪਟਮਸ ਹੈਗੇ ਆ, ਨਿਸ਼ਾਨੀਆਂ ਹੈਗੀਆਂ, ਜਿਵੇਂ ਜਿਵੇਂ ਕੋਈ ਗੁਰਬਾਣੀ ਨੂੰ ਸਮਝਦਾ ਹੈ ਇਸ ਤਰ੍ਹਾਂ ਇਸਦੇ ਨਾਲ ਉਸਦੀ ਅਵਸਥਾ ਚੇਂਜ ਹੁੰਦੀ ਹੈ। ਉਹ ਕੋਈ ਦੂਸਰਾ ਨਹੀਂ ਦੱਸ ਸਕਦਾ, ਸਿਰਫ ਉਹਨੂੰ ਆਪਣੇ ਆਪ ਜਿਹੜਾ ਕਰਦਾ ਉਹਨੂੰ ਪਤਾ ਲੱਗਦਾ ਹੈਗਾ। ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਜਾ ਕੋ ਥੇ ਖੋਜਦੇ ਸੋਈ ਪਾਇਓ ਠੌਰ, ਸੋਈ ਫਿਰ ਕੇ ਤੂੰ ਭਇਆ ਜਾ ਕੋ ਕਹਿਤਾ ਔਰ। ਭਾਵ ਜਿਹਨੂੰ ਖੋਜਦੇ ਸੀਗੇ ਅਤੇ ਉਹ ਤੂੰ ਹੀ ਸੀਗਾ। ਅਤੇ ਜਦੋਂ ਉਹ ਉਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈਗਾ ਅਤੇ ਫਿਰ ਉਹ ਸਮਝ ਆਉਂਦੀ ਹੈਗੀ ਹੈ। ਹੋਰ 10ਵੇਂ ਗ੍ਰੰਥ ਵਿੱਚ ਵੀ ਵਾਕ ਆਉਂਦਾ ਹੈ, ਤੀਨ ਲੋਕ ਮੈਂ ਖੋਜ ਕਰੀ, ਸੁਗਰ ਲਖਾ ਇੱਕ ਠੌਰ, ਚਲ ਕਰ ਆਪ ਨਿਹਾਰੀਐ, ਜਾ ਸਮ ਸੁੰਦਰ ਨ ਔਰ। ਭਾਵ ਤਿੰਨਾਂ ਲੋਕਾਂ ਵਿੱਚ ਖੋਜ ਕੀਤੀ ਹੈਗੀ ਆ, ਤਿੰਨਾਂ ਲੋਕਾਂ ਨੂੰ ਸਮਝਿਆ ਹੈ, ਸਿਆਣੇ ਪੁਰਖਾਂ ਨੇ, ਗੁਰਮੁਖਾਂ ਨੇ ਇੱਕ ਅਵਸਥਾ ਨੂੰ ਸਮਝਿਆ ਹੈਗਾ। ਚੱਲ ਕਰ ਆਪ ਨਿਹਾਰੀ, ਜੇ ਤੁਸੀਂ ਇਸ ਨੂੰ ਸਮਝਣਾ ਹੈ ਤਾਂ ਤੁਹਾਨੂੰ ਇਹ ਕੰਮ ਕਰਨਾ ਪਵੇਗਾ। ਫਿਰ ਜਦੋਂ ਤੁਸੀਂ ਇਸ ਅਵਸਥਾ ਦੀ ਸਮਝ ਆਵੇਗੀ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਇਹਦੇ ਵਰਗੀ ਹੋਰ ਕੋਈ ਅਵਸਥਾ ਨਹੀਂ ਹੈ। ਇਸ ਨੂੰ ਜਾਗਰਤ ਅਵਸਥਾ ਵੀ ਕਹਿੰਦੇ ਆ ਅਤੇ ਸਹਿਜ ਅਵਸਥਾ ਵੀ ਕਹਿੰਦੇ ਹਨ। ਅਤੇ ਇਸ ਤਰ੍ਹਾਂ ਭਗਤ ਕਬੀਰ ਜੀ ਨੇ ਵੀ ਇਹ ਕਿਹਾ ਕਿ ਜਾ ਕੋਤੇ ਖੋਜਦੇ ਸੋਈ ਪਾਇਓ ਠੌਰ। ਜਿਹੜੀ ਚੀਜ਼ ਨੂੰ ਆਪਾਂ ਖੋਜਦੇ ਸੀਗੇ
ਪਹਿਲਾਂ ਬਾਹਰ ਸਮਝਦੇ ਸੀ, ਜਦੋਂ ਪਤਾ ਲੱਗਿਆ ਕਿ ਨੌਨੇ ਦਾ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਭ੍ਰਮ ਤੇਰੇ ਅੰਦਰ ਹੀ ਹੈਗਾ। ਜਦੋਂ ਅੰਦਰ ਦੀ ਖੋਜ ਕੀਤੀ ਤਾਂ ਉਹ ਅਵਸਥਾ ਨੂੰ ਪ੍ਰਾਪਤ ਕਰ ਲਿਆ, ਕਿਉਂਕਿ ਬਾਹਰ ਢੂੰਡੇ ਸੋ ਭਰਮ ਭੁਲਾਈ। ਕਿਉਂਕਿ ਜਿੰਨੇ ਵੀ ਬਾਹਰ ਲੱਭਦੇ ਹਨ, ਅੱਜ ਤੱਕ ਕਿਸੇ ਨੇ ਨਾ ਲੱਭਿਆ ਹੈਗਾ ਅਤੇ ਨਾ ਲੱਭਣਾ ਹੈਗਾ। ਕਿਉਂਕਿ ਜਿੱਥੇ ਕੋਈ ਵਸਤੂ ਹੁੰਦੀ ਉੱਥੋਂ ਹੀ ਮਿਲਦੀ ਹੈ, ਅਤੇ ਜਿੱਥੇ ਕੁਛ ਨਹੀਂ ਹੁੰਦਾ ਤਾਂ ਉੱਥੋਂ ਨਹੀਂ ਮਿਲਦਾ ਹੈਗਾ। ਉਵੇਂ ਝੂਠ ਬੋਲ ਕੇ ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਜੇ ਕਿਸੇ ਨੂੰ ਲੱਭਿਆ ਹੁੰਦਾ ਤਾਂ ਉਹ ਗੁਰਬਾਣੀ ਦਾ ਉਪਦੇਸ਼, ਗੁਰਬਾਣੀ ਨੂੰ ਸਮਝ ਕੇ ਦੂਸਰਿਆਂ ਨੂੰ ਦੱਸੇ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਘਾਲ ਖਾਏ ਕਿਛ ਹੱਥੋਂ ਦੇ ਨਾਨਕਰਾ ਪਛਾਣੇ ਸੇ। ਭਾਵ ਆਪ ਗੁਰਬਾਣੀ ਦੀ ਖੋਜ ਕਰੇ, ਖੋਜ ਵਿੱਚ ਜੋ ਕੁਛ ਸਮਝ ਆਉਂਦੀ ਹੈ ਉਹ ਦੱਸਣੀ ਚਾਹੀਦੀ ਹੈਗੀ ਹੈ, ਤਾਂ ਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬ੍ਰਹਮ ਗਿਆਨੀ ਪਰਉਪਕਾਰ ਅਵਾਹਾ, ਅਤੇ ਦੂਸਰਿਆਂ ਦਾ ਵੀ ਭਲਾ ਹੋ ਸਕੇ। ਕਿਉਂਕਿ ਆਪਾਂ ਸਾਰੇ ਹੀ ਪਰਮੇਸ਼ਰ ਦੀ ਜੋਤ ਹੈਗੇ ਆ, ਪਰਮੇਸ਼ਰ ਦਾ ਹੀ ਸਾਰਾ ਪਰਿਵਾਰ ਹੈਗਾ ਹੈ, ਉਹਦੇ ਹੁਕਮ ਵਿੱਚ ਹੀ ਹੈਗਾ। ਸਗਲ ਸਮਗਰੀ ਜਾ ਕਾ ਤਨਾ ਆਪਨ ਜਾ ਸਾਬ ਹੀ ਸੁਣਾ। ਸਾਰਾ ਕੁਛ ਉਹਦਾ ਹੀ ਹੈਗਾ, ਉਹ ਆਪਣਾ ਜਾ ਸਾਬ ਹੀ ਸੁਣਦਾ ਹੈਗਾ। ਸਾਧ ਸੰਗੀਤ ਦੁਸ਼ਮਨ ਸਭ ਮੀਤ, ਸਾਧੂ ਕੇ ਸੰਗੀ ਮਹਾਪਨੀਤ। ਹੁਣ ਜਦੋਂ ਮਨ ਸਾਧ ਬਣ ਜਾਂਦਾ ਹੈਗਾ ਤਾਂ ਜਿਹੜੇ ਇਹ ਦੁਸ਼ਮਣ, ਕਿਉਂਕਿ ਦੁਸ਼ਮਣ ਤਾਂ ਕੋਈ ਹੁੰਦਾ ਨਹੀਂ, ਪਰ ਅਗਿਆਨਤਾ ਕਰਕੇ ਇਹ ਸਮਝਦਾ ਹੈ, ਅਤੇ ਜਦੋਂ ਇਹਨੂੰ ਸਮਝ ਆ ਜਾਂਦੀ ਹੈ ਤਾਂ ਫਿਰ ਇਹ ਸਾਰਿਆਂ ਨੂੰ ਮਿੱਤਰ ਹੀ ਸਮਝਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੂੰ ਮੇਲ ਕੀਓ ਮੇਰੇ ਰਾਜਨ। ਭਾਵ ਜਦੋਂ ਇਸ ਚੀਜ਼ ਦੀ ਸਮਝ ਲੱਗ ਜਾਂਦੀ, ਕੋਈ ਦੁਸ਼ਮਣ ਜਾਂ ਬੈਰੀ ਮਿੱਤਰ ਤਾਂ ਹੁੰਦਾ ਹੀ ਨਹੀਂ ਹੈਗਾ, ਅਗਿਆਨਤਾ ਕਰਕੇ ਸਮਝਦਾ ਸੀ, ਤਾਂ ਫਿਰ ਇਹਦਾ ਜਿਹੜਾ ਅਵਸਥਾ ਚੇਂਜ ਹੋ ਜਾਂਦੀ ਹੈ। ਸਾਧੂ ਕੇ ਸੰਗੀ ਮਹਾਪਨੀਤ। ਹੁਣ ਜਿਹੜਾ ਮਨ ਸਜਿਆ ਹੁੰਦਾ ਹੈ, ਉਹਦਾ ਜਿਹੜਾ ਅੰਦਰਲਾ ਫਿਰ ਉਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਹੈਗਾ। ਜਿਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੋਵੇ ਉਹਨੂੰ ਸਾਧੂ ਕਿਹਾ ਗਿਆ ਹੈਗਾ। ਜਿਵੇਂ ਗੁਰਬਾਣੀ ਦਾ ਵਾਕ ਹੈ, ਪ੍ਰਤੱਖ ਹਿਰਦੇ ਗੁਰ ਅਰਜਨ ਕੇ ਪੂਰਨ ਬ੍ਰਹਮ ਨਿਵਾਸ ਲਿਓ। ਜਿਹੜਾ ਪੂਰਨ ਬ੍ਰਹਮ ਹੁੰਦਾ ਬਣ ਜਾਂਦਾ ਹੈ, ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ। ਹੁਣ ਜਿਵੇਂ ਕਿ ਆਪਣੇ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਭਾਈ ਲਹਿਣਾ ਜੀ ਆਏ ਆ, ਅਤੇ ਉਹਨਾਂ ਦੀ ਸੰਗਤ ਕਰਕੇ ਦੇਵੀ ਪੂਜਾ ਛੱਡ ਕੇ ਉਹ ਪੁਨੀਤ ਬਣ ਗਏ। ਉਹ ਵੀ ਪੁਨੀਤ ਬਣ ਸਕਦਾ ਹੈ ਜਿਹੜਾ ਇਹੋ ਜਿਹੇ ਸਾਧੂ ਦੀ ਸੰਗਤ ਵਿੱਚ ਆ ਜਾਵੇ। ਇਹ ਜਿਹੜੇ ਸੰਸਾਰ ਵਿੱਚ ਆਪਣੇ ਆਪ ਨੂੰ ਸਾਧੂ ਜਾਂ ਸੰਤ ਕਹਾ ਰਹੇ ਹਨ, ਉਹਨਾਂ ਦੀ ਗੱਲ ਨਹੀਂ ਹੈਗੀ ਹੈ। ਇਹ ਜਿਨ੍ਹਾਂ ਨੇ ਗੁਰਬਾਣੀ ਰਚੀ ਆ, ਭਗਤ ਜਨ ਹੈ, ਗੁਰੂ ਸਾਹਿਬਾਨ ਹੈ, ਉਹਨਾਂ ਦੀ ਗੱਲ ਹੈ। ਕਿਉਂਕਿ ਅੱਜ ਵਾਲੇ ਤਾਂ ਕੋਈ ਸੰਤ ਬਣਾ ਰਿਹਾ, ਕੋਈ ਮਹਾਂਪੁਰਸ਼, ਕੋਈ ਬ੍ਰਹਮ ਗਿਆਨੀ ਸਮਝ ਰਿਹਾ ਹੈ, ਪਰ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਣਾ ਪਵੇਗਾ ਕਿ ਕੀ ਉਹਨਾਂ ਦੀ ਇਹ ਅਵਸਥਾ ਹੈ। ਇਸੇ ਤਰ੍ਹਾਂ ਜਦੋਂ ਅੱਗੇ ਅਸ਼ਟਪਦੀ ਆਏਗੀ ਬ੍ਰਹਮ ਗਿਆਨੀ ਦੀ ਅਵਸਥਾ ਬਾਰੇ, ਤਾਂ ਉਹਦੇ ਵਿੱਚ ਸਾਰਾ ਬ੍ਰਹਮ ਗਿਆਨੀ ਕਿਸ ਨੂੰ ਕਹਿੰਦੇ ਹਨ, ਉਹਦੀ ਅਵਸਥਾ ਕਿਹੜੀ ਹੁੰਦੀ ਹੈ, ਉਹਦੇ ਕੀ ਲੱਛਣ ਹਨ। ਇਹ ਗੁਰਬਾਣੀ ਤਾਂ ਆਪਾਂ ਨੂੰ ਗਿਆਨ ਦੇ ਰਹੀ ਹੈ ਕਿ ਜੇ ਤੁਸੀਂ ਪਛਾਣਨਾ ਹੈ ਤਾਂ ਤੁਸੀਂ ਪਛਾਣ ਸਕਦੇ ਹੋ। ਜਿਵੇਂ ਪਰ ਆਪਣੀ ਅਗਿਆਨਤਾ ਇਹ ਹੈ ਕਿ ਆਪਾਂ ਗੁਰਬਾਣੀ ਨੂੰ ਨਾ ਪੜ੍ਹਦੇ ਨਾ ਸਮਝਦੇ ਹੈਗਾ, ਝੂਠਾ ਜੋ ਕੁਛ ਆਲੇ ਦੁਆਲੇ ਮਿਲਦਾ ਉਹੀ ਸੁਣ ਕੇ ਉਹਨੂੰ ਸੱਚ ਮੰਨ ਲੈਂਦੇ ਹਨ, ਅਤੇ ਇਸ ਕਰਕੇ ਆਪਾਂ ਨੂੰ ਇਹ ਭਰਮ ਪੈ ਜਾਂਦਾ ਹੈਗਾ। ਸਾਧ ਸੰਗੀ ਕਿਸਿਓ ਨਹੀਂ ਬੈਰ, ਸਾਧ ਕੇ ਸੰਗੀ ਨਾ ਬੀਗਾ ਪੈਰ। ਹੁਣ ਜਿਹੜਾ ਮਨ ਸੱਜ ਜਾਂਦਾ ਹੈ ਉਹਦਾ ਕਿਸੇ ਨਾਲ ਵੈਰ ਨਹੀਂ ਰਹਿੰਦਾ ਹੈ, ਅਤੇ ਨਾ ਹੀ ਉਹਦਾ ਵਿੰਗਾ ਪੈਰ, ਮਤਲਬ ਉਹ ਗਲਤ ਰਸਤੇ 'ਚ ਚੱਲਦਾ ਹੈਗਾ, ਟੇਢਾ ਨਹੀਂ ਚੱਲਦਾ ਹੈਗਾ, ਉਹ ਹੁਕਮ ਵਿੱਚ ਹੀ ਚੱਲਦਾ ਹੈਗਾ, ਆਪਣੀ ਮਨ ਦੀ ਮਰਜ਼ੀ ਪਿੱਛੇ ਨਹੀਂ ਚੱਲਦਾ ਹੈ। ਗੁਰਬਾਣੀ ਦਾ ਵਾਕ ਹੈ, ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੇ ਬ੍ਰਹਮ ਇੱਕ ਸੋਏ। ਭਾਵ ਜਿਹਨੂੰ ਸੱਚ ਦਾ ਗਿਆਨ ਹੁੰਦਾ ਉਹ ਅੰਦਰੋਂ ਨਿਰਵੈਰ ਹੁੰਦਾ, ਉਹਦਾ ਕਿਸੇ ਨਾਲ ਵੈਰ ਨਹੀਂ ਹੈ, ਅਤੇ ਸਾਰਿਆਂ ਵਿੱਚ ਉਹ ਬ੍ਰਹਮ ਸੱਚ ਦੀ ਜੋਤ ਦੇਖਦਾ ਹੈ, ਬ੍ਰਹਮ ਦੇਖਦਾ ਹੈ। ਨਿਰਵੈਰਾਂ ਨਾਲ ਜੇ ਵੈਰ ਚਲਾਉਂਦੇ ਤਿੰਨ ਵਿੱਚ ਦ੍ਰਿਸ਼ਟਿਆ ਨਾ ਕੋਏ। ਜਿਹੜਾ ਹੁਣ ਨਿਰਵੈਰ ਹੈ, ਜੇ ਉਹਦੇ ਨਾਲ ਵੈਰ ਚਲਾਉਂਦੇ ਹੈ, ਉਹਦੇ ਨਾਲ ਵੈਰ ਰੱਖਦੇ ਹਨ, ਉਹਨਾਂ ਨੂੰ ਕਦੀ ਵੀ ਸੱਚ ਦੀ ਸਮਝ ਨਹੀਂ ਆ ਸਕਦੀ, ਉਹ ਉਹਨਾਂ ਦੀ ਤ੍ਰਿਸ਼ਨਾ ਬੁੱਝ ਨਹੀਂ ਸਕਦੀ, ਉਹ ਹਮੇਸ਼ਾ ਤ੍ਰਿਸ਼ਨਾ ਦੇ ਅੱਗ ਵਿੱਚ ਸੜਦੇ ਰਹਿੰਦੇ। ਸਾਧ ਕੇ ਸੰਗੀ ਨਾਹੀ ਕੋ ਮੰਦਾ, ਸਾਧ ਸੰਗੀ ਜਾਣੇ ਪਰਮ ਆਨੰਦਾ।
ਜਿਸ ਦਾ ਮਨ ਸੜ ਜਾਂਦਾ ਉਹਦੇ ਲਈ ਕੋਈ ਮੰਦਾ ਨਹੀਂ ਹੁੰਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਉਹ ਆਪਣੇ ਆਪ ਨੂੰ ਸਾਰਿਆਂ ਤੋਂ ਛੋਟਾ ਮੰਨਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪਸ ਕੋ ਜੋ ਜਾਣੇ ਉੱਚਾ ਸੋਈ ਗੰਨੇ ਸਭ ਤੇ ਨੀਚਾ। ਹੁਣ ਜਿਹੜਾ ਬੰਦਾ ਆਪਣੇ ਆਪ ਨੂੰ ਛੋਟਾ ਗਿਣਦਾ ਹੈ ਉਹਨੂੰ ਵੀ ਪਰਮ ਆਨੰਦ ਦੀ ਸਮਝ ਆ ਸਕਦੀ ਹੈ, ਕਿਉਂਕਿ ਗੁਰਬਾਣੀ ਦਾ ਵਾਕ ਹੈ ਆਪਸ ਕੋ ਜੋ ਭਲਾ ਕਾਵੇ ਤੁਸੀਂ ਭਲਾਈ ਨਿਕਟ ਨਾ ਆਵੇ। ਹੁਣ ਇਸੇ ਤਰ੍ਹਾਂ ਪਹਿਲਾਂ ਸਰਵ ਕੀ ਰੇਨ ਆਇਆ ਸੀ, ਇਹ ਸੇਮ ਸ਼ਬਦ ਹੈਗਾ। ਮੰਦਾ ਦਾ ਵੀ ਮਤਲਬ ਹੈਗਾ ਕਿ ਆਪਣੇ ਆਪ ਨੂੰ ਦੂਸਰਿਆਂ ਦੇ ਮੁਕਾਬਲੇ ਵਿੱਚ ਨਹੀਂ ਲੈ ਕੇ ਜਾਣਾ। ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਦੇਖਣੀ, ਅਤੇ ਉਹਦੇ ਨਾਲ ਕੀ ਹੋਊਗਾ ਕਿ ਸਭ ਮੈਂ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਹ ਸਮਝ ਆ ਜਾਂਦੀ ਹੈ। ਫਿਰ ਜੇ ਵੱਡੇ ਊਚ ਨੀਚ ਦੇਖੇਗਾ ਅਤੇ ਮਾਨ ਅਪਮਾਨ ਦੀ ਫਿਕਰ ਕਰੇਗਾ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਉਸਤਤ ਨਿੰਦਾ ਦਉ ਤਿਆਗੈ ਖੋਜੇ ਪਦ ਨਿਰਵਾਣਾ, ਕਹੋ ਨਾਨਕ ਇਹ ਖੇਲ ਕਠਨ ਹੈ ਕਿਨੇ ਵੇਲੇ ਗੁਰਮੁਖੀ ਜਾਣਾ। ਜੇ ਨਾ ਉਸਤਤ ਨਿੰਦਾ ਜਾਂ ਹੋਰ ਮਾਨ ਅਪਮਾਨ ਵਿੱਚ ਫਸਿਆ ਰਹਿ ਜਾਏਗਾ ਤਾਂ ਗੁਰਬਾਣੀ ਦੇ ਉਪਦੇਸ਼ ਦੀ ਸਮਝ ਨਹੀਂ ਆ ਸਕਦੀ। ਇਸੇ ਕਰਕੇ ਗੁਰਬਾਣੀ ਵਿੱਚ ਇਹ ਸ਼ਬਦ ਆਇਆ ਹੈਗਾ। ਅਤੇ ਜਿਹਨਾਂ ਆਪਣੇ ਆਪ ਨੂੰ ਮੰਦਾ ਜਾਂ ਛੋਟਾ ਸਮਝੇਗਾ ਉਹਨੂੰ ਹੀ ਪਰਮ ਆਨੰਦ ਦੀ ਸਮਝ ਆਉਂਦੀ ਹੈਗੀ ਹੈ ਕਿ ਪਰਮ ਆਨੰਦ ਕਿਸ ਨੂੰ ਕਹਿੰਦੇ ਹਨ। ਸਾਧ ਕੇ ਸੰਗੀ ਨਹੀਂ ਹੋ ਤਾ, ਸਾਧ ਕੇ ਸੰਗੀ ਤਜੇ ਸਭ ਆਪ। ਜਿਹਦਾ ਮਨ ਸਮਝ ਜਾਂਦਾ ਹੈ ਉਹ ਤਿੰਨਾਂ ਤਾਪਾਂ ਤੋਂ ਬਚ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਿੰਨ ਤਾਪ ਕਿਹੜੇ ਹੈਗੇ ਨਾ, ਰਜਗੁਣ ਤਮ ਗੁਣ ਸਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਹੁਣ ਇਹ ਜਿਹੜੇ ਰਾਜੋ ਗੁਣ ਹੈਗਾ, ਤਮੋ ਗੁਣ ਹੈ, ਸਤੋ ਗੁਣ ਹੈਗਾ, ਇਹ ਤਾਪ ਹੈਗੇ। ਭਾਵ ਇਹ ਮਨ ਵਿੱਚ ਹੰਕਾਰ ਪੈਦਾ ਕਰਦੇ ਹਨ। ਇਹਨਾਂ ਤੋਂ ਜਦੋਂ ਮਨ ਨੂੰ ਸਮਝ ਆ ਜਾਂਦੀ ਹੈਗੀ ਹੈ ਅਤੇ ਉਹ ਇਹਨਾਂ ਤੋਂ ਬਚ ਜਾਂਦਾ ਹੈਗਾ। ਅਤੇ ਮਨ ਜਦੋਂ ਸਮਝ ਜਾਂਦਾ ਹੈ ਅਤੇ ਆਪ ਦਾ ਮਤਲਬ ਹੰਕਾਰ ਵੀ ਛੱਡ ਦਿੰਦਾ ਹੈਗਾ। ਤਾਂ ਜੀ ਸਭ, ਕਿਉਂਕਿ ਪਹਿਲਾਂ ਜਾਂਦਾ ਹੈ ਕਿ ਜਬ ਜਾਣੇ ਮੈਂ ਕੁਛ ਕਰਦਾ ਤਬ ਲੋਕ ਗਰਭ ਜੂਨ, ਕਿਉਂਕਿ ਪਹਿਲਾਂ ਤਾਂ ਇਹ ਸਮਝਦਾ ਸੀ ਕਿ ਮੈਂ ਕੁਛ ਕਰ ਸਕਦਾ ਹਾਂ, ਪਰ ਜਦੋਂ ਇਹਨੂੰ ਸਮਝ ਲੱਗੀ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ ਤਾਂ ਫਿਰ ਆਪਣੀ ਮਨ ਦੀ ਮਰਜ਼ੀ ਛੱਡ ਦਿੰਦਾ ਹੈ। ਆਪੇ ਜਾਣੇ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਨਾਈ। ਹੁਣ ਜਦੋਂ ਕਿਸੇ ਦਾ ਮਨ ਸੜ ਜਾਂਦਾ ਹੈ ਤਾਂ ਉਹ ਆਪਣੇ ਆਪ ਹੀ ਜਾਣਦਾ ਹੈਗਾ ਕਿ ਸਾਧ ਦੀ ਜਿਹੜੀ ਵਡਾਈ ਕੀ ਹੈ, ਸਾਧ ਦੀ ਵਡਿਆਈ ਕੀ ਹੈਗੀ ਹੈ। ਹੁਣ ਕਿਉਂਕਿ ਜਿੰਨਾ ਚਿਰ ਆਪਣੇ ਆਪ ਨੂੰ ਸਮਝਦਾ ਸੀ ਆਪਣੀ ਵਡਿਆਈ ਦੀ ਭੁੱਖ ਸੀ, ਹੁਣ ਜਦੋਂ ਇਹਨੂੰ ਪਤਾ ਲੱਗਿਆ ਵੀ ਸਭ ਕੁਛ ਆਪਣਾ ਮੂਲ ਹੈਗਾ ਅਤੇ ਫਿਰ ਇਹ ਉਹਦੀ ਵਡਿਆਈ ਕਰਦਾ ਹੈ। ਇਹ ਕਹਿੰਦਾ ਕਿ ਵੱਡੇ ਕੀਆਂ ਵਡਿਆਈਆਂ ਸਹਿ ਮੇਲੇ ਤਾਂ ਨਜ਼ਰ ਆਈਆਂ। ਫਿਰ ਜਦੋਂ ਮੇਲੇ ਸੱਚ ਦੀ ਸਮਝ ਆਉਂਦੀ ਹੈ ਤਾਂ ਨਜ਼ਰ ਆਉਂਦੀਆਂ ਕਿ ਸਾਰਾ ਕੁਛ ਤਾਂ ਉਹਦਾ ਹੀ ਹੈਗਾ, ਮੇਰਾ ਤਾਂ ਕੁਛ ਵੀ ਨਹੀਂ ਹੈਗਾ। ਨਾਨਕ ਸਾਧ ਪ੍ਰਭੂ ਬਨਾਈ। ਹੁਣ ਜਿਹਦਾ ਮਨ ਸੜ ਜਾਂਦਾ ਹੈਗਾ ਉਹਦਾ ਮਨ ਸਾਧ ਬਣ ਜਾਂਦਾ, ਉਹਦਾ ਅੰਦਰਲਾ ਸਾਧੂ ਬਣ ਜਾਂਦਾ ਹੈਗਾ ਅਤੇ ਪ੍ਰਭੂ ਨਾਲ ਬਣ ਆਉਂਦੀ ਹੈ। ਭਾਵ ਉਹਦੀ ਹੁਕਮ ਦੇ ਨਾਲ ਬਣ ਆਉਂਦੀ ਹੈਗੀ ਹੈ, ਕਿਉਂਕਿ ਹੁਕਮ ਵਿੱਚ ਚੱਲਦਾ ਹੈਗਾ। ਮਨ ਸਾਧਣ ਦਾ ਹੀ ਮਤਲਬ ਮਨ ਨੂੰ ਹੁਕਮ ਵਿੱਚ ਚਲਾਉਣਾ ਹੈਗਾ। ਹੋਰ ਤਾਂ ਇਹਦਾ ਸਾਧਣ ਦਾ ਮਤਲਬ ਇਹੋ ਹੈਗਾ ਕਿ ਮਨ ਨੂੰ ਸੰਸਾਰੀ ਪਦਾਰਥਾਂ ਤੋਂ ਹਟਾ ਕੇ ਸੱਚ ਦੇ ਗਿਆਨ ਲੈਣ ਵਿੱਚ ਆਉਣਾ, ਕਿਉਂਕਿ ਆਪਾਂ ਆਇਆ ਹੀ ਕਿਸ ਕੰਮ ਲਈ ਹੈ। ਕਹਿੰਦੇ ਕਿ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੁਣ ਹੀਰੇ ਵਰਗਾ ਜਨਮ ਤਾਂ ਲਿਆ ਗਾ ਕਿ ਪਾਣੀ ਤੂੰ ਆਇਆ ਲਾਹਾ ਲੈ ਲਈ, ਲੱਗਿਆ ਚਿੱਤ ਕੋ ਫਕੜੇ, ਸਭ ਮੁਕਤੀ ਚੱਲੀ ਰਹਿਣ ਜੀਓ। ਹੁਣ ਇਹ ਪਰਮਾਰਥੀ ਕੰਮਾਂ ਨੂੰ ਜਦੋਂ ਛੱਡ ਕੇ ਸੰਸਾਰੀ ਕੰਮਾਂ ਵਿੱਚ ਲੱਗਿਆ ਰਹਿੰਦਾ ਹੈ ਅਤੇ ਇਸ ਤਰ੍ਹਾਂ ਇਹਦਾ ਜਿਹੜਾ ਸਮਾਂ ਖਤਮ ਹੁੰਦਾ ਜਾਂਦਾ ਹੈਗਾ। ਪਰ ਜਦੋਂ ਇਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ, ਸਾਧ ਬਣ ਜਾਂਦਾ ਤਾਂ ਇਹਦਾ ਮੂਲ ਸਾਧੂ ਬਣ ਜਾਂਦਾ ਹੈਗਾ ਅਤੇ ਫਿਰ ਇਹਨਾਂ ਦੀ ਸ਼ਬਦ ਗੁਰੂ ਨਾਲ ਭਾਵ ਹੁਕਮ ਨਾਲ ਬਣ ਆਉਂਦੀ ਹੈਗੀ ਹੈ। ਅਤੇ ਜਿਹਦਾ ਮਨ ਸਧਿਆ ਹੁੰਦਾ ਹੈਗਾ ਅਤੇ ਜਿਹਦਾ ਅੰਦਰਲਾ ਸਾਧੂ ਹੁੰਦਾ ਹੈਗਾ ਉਹਦੀ ਵਡਿਆਈ ਜਿਹੜੀ ਹੈਗੀ ਹੈ ਉਹ ਆਪੇ ਜਾਣਦਾ ਹੁੰਦਾ। ਜਿਵੇਂ ਕਿ ਕਿਹਾ ਗਿਆ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਹੁਣ ਜਿਹਨੇ ਮਨ ਸਾਧਿਆ ਹੁੰਦਾ ਉਹਨੂੰ ਉਹਦੇ ਕੀ ਹੈ ਗੁਣਾ ਔਗੁਣਾ ਜਾਂ ਉਹਦੇ ਤੋਂ ਜਿਹੜੇ ਫਾਇਦੇ ਨੁਕਸਾਨ ਦਾ ਉਹਨੂੰ ਪਤਾ ਹੁੰਦਾ, ਦੂਸਰੇ ਨੂੰ ਥੋੜ੍ਹਾ ਪਤਾ ਹੈਗਾ। ਇਸ ਕਰਕੇ ਗੁਰਬਾਣੀ ਵਿੱਚ ਗਿਆ ਕਿ ਆਪੇ ਜਾਣੇ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਨਾਈ, ਕਿ ਸਾਧ ਆਪਣੀ ਵਡਿਆਈ ਆਪੇ ਜਾਣਦਾ ਹੈਗਾ ਅਤੇ ਸਾਧ ਜਿਹੜੀ ਪ੍ਰਭੂ ਨਾਲ ਹੁਕਮ ਨਾਲ ਬਣ ਆਉਂਦੀ ਹੈਗੀ ਹੈ। ਜਦ ਹੁਕਮ ਵਿੱਚ ਚੱਲਦਾ ਫਿਰ ਇਹਨੂੰ ਕਾਹਦਾ ਡਰ ਹੈਗਾ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ। ਤਾਂ
ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਚਿੰਤਾ ਜਾਏ ਮਿਟੇ ਹੰਕਾਰ। ਹੁਣ ਉਦੋਂ ਇਹਦੀ ਚਿੰਤਾਵਾਂ ਵੀ ਖਤਮ ਹੋ ਜਾਂਦੀਆਂ, ਹੰਕਾਰ ਵੀ ਖਤਮ ਹੋ ਜਾਂਦਾ ਅਤੇ ਸੱਚ ਸਰੂਪ ਹੀ ਬਣ ਜਾਂਦਾ ਹੈਗਾ। ਹੁਣ ਅੱਗੇ ਇਹ ਹੈ ਕਿ ਜਿਵੇਂ ਜਿਵੇਂ ਕਿਸੇ ਨੇ ਜੇ ਇਸ ਚੀਜ਼ ਨੂੰ ਸਮਝਣਾ ਹੈਗਾ, ਤੁਹਾਨੂੰ ਗੁਰਬਾਣੀ ਦੇ ਨਾਲ ਲੱਗਣਾ ਪਵੇਗਾ, ਉਹਦਾ ਉਪਦੇਸ਼ ਸੁਣ ਕੇ ਮੰਨਣਾ ਪਵੇਗਾ। ਅਤੇ ਜੇ ਕਿਸੇ ਵੀ ਸੁਣਨ ਵਾਲੇ ਦੇ ਮਨ ਵਿੱਚ ਕੋਈ ਵੀ ਕੁਐਸਚਨ ਹੋਵੇ ਗੁਰਬਾਣੀ ਪ੍ਰਤੀ, ਗੁਰਬਾਣੀ ਦਾ ਕੋਈ ਸ਼ਬਦ ਵੀ ਜਾਂ ਹੋਰ ਕੋਈ ਗੁਰਬਾਣੀ ਦੇ ਉਪਦੇਸ਼ ਬਾਰੇ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੰਕਾ ਹੋਵੇ ਤਾਂ ਉਹ ਪੁੱਛ ਸਕਦਾ ਹੈਗਾ। ਅਤੇ ਅਸੀਂ ਜੋ ਗੁਰੂ ਦੀ ਮੱਤ ਜਿੰਨਾ ਕਿ ਗੁਰੂ ਨੇ ਸਮਝ ਦਿੱਤੀ ਹੈਗੀ ਆ, ਉਹਦੇ ਅਨੁਸਾਰ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਕਿਉਂਕਿ ਜਿਹੜੀ ਗੁਰਬਾਣੀ ਆ ਅਗਾਧ ਬਹੁਤ ਹੈਗੀ ਆ, ਅਤੇ ਇਸੇ ਕਰਕੇ ਗੁਰਬਾਣੀ ਦਾ ਵਾਕ ਹੈ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋੜ੍ਹੀ ਰਾਮ। ਕਿ ਤੂੰ ਵੱਡਾ ਹੈਗਾ, ਮੇਰੀ ਮੱਤ ਥੋੜ੍ਹੀ ਹੈਗੀ, ਜਿੰਨਾ ਤੂੰ ਗਿਆਨ ਦਿੰਦਾ ਉਹਦੇ ਹਿਸਾਬ ਨਾਲ ਜਿਉਂ ਤੂੰ ਬੁਲਾਵੇ ਬੋਲੇ ਮੇਰੇ ਸਵਾਮੀ। ਇਹ ਤੇਰੀ ਵੀਰੇ ਜਿੱਦਾਂ ਤੂੰ ਬੁਲਾਉਂਦਾ ਤਾਂ ਬੋਲਦੇ ਹੈ, ਆਪਣਾ ਤਾਂ ਇੱਥੇ ਕੁਛ ਵੀ ਨਹੀਂ ਹੈਗਾ। ਸਰੀਰ ਤਾਂ ਸਿਰਫ ਮੀਡੀਅਮ ਹੁੰਦਾ ਹੈਗਾ, ਪਿੱਛੇ ਬੋਲਣ ਵਾਲਾ ਤਾਂ ਸੱਚ ਹੀ ਬੁਲਾਉਣ ਵਾਲਾ ਹੈਗਾ ਸਾਰਿਆਂ ਨੂੰ। ਅਤੇ ਵੱਖਰੀ ਗੱਲ ਹੈ ਕਿ ਆਪਾਂ ਭਰਮ ਕਰਕੇ ਕੁਛ ਹੋਰ ਸਮਝਦੇ ਹਾਂ, ਪਰ ਜਿਵੇਂ ਜਿਵੇਂ ਭਰਮ ਘੱਟ ਜਾਂਦਾ ਹੈ, ਭਰਮ ਕੇ ਪਰਦੇ ਸਤਿਗੁਰ ਖੋਲ੍ਹੇ, ਤਾਂ ਉਸੇ ਤਰ੍ਹਾਂ ਫਿਰ ਸਮਝ ਆਉਂਦੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।